आपने अभी तक हमारा चैनल सब्सक्राइब नहीं किया तो अभी सब्सक्राइब करें और बेल आइकॉन को क्लिक करके हमारी लेटेस्ट वीडियोस के बारे में अपडेट जानें। रात तकरीबन 1 बजे बयान कर दिया मैंने शेख उल हदीस इब्न तफसीर हजरत इल्लामा मौलाना खादिम हुसैन रिज़वी साहब दा फोन आया, फरमान लगे कि आज रात अचानक हुकूमत ने एक प्रोग्राम बना लिया कि गादी मुमताज कादरी रसूली से चढ़ा दिया जाए। यकीन करे जे नौजवानों, मिंबर रसूल तो बैठा, दौरान खिताब मेरी अजीब कैफियत बन गई कि या बारे इलाहा कैसा जुल्म है कि वो गुस्ताख आसिया जिन्हें हजूर की गुस्ताखी की थी, वो तो अजे भी जिंदा है, जिन्हें नबी का गुस्ताख मारे रातों रात साजिश करके उन्हें सूली से चढ़ाया जा रहा है। हालांकि सूली चढ़ाता सूल के 72 घंटे पहले दसा जाता है, पर रातों रात फैसला कर लिया गया कि अहले सुन्नत जमात की तंजीमात को खबर ना हो जाए। मलक मुमताज कादरी साहब के घर वाले आपके भाई फरमाते ने कि अद्धी रात वे सानू पैगाम भेजा गया कि मुमताज कादरी की तबीयत खराब है, जेल में मिलने वास्ते आना है। घर वाले कहते हैं कि सानू ख्याल आया कि 3-4 दिन पहले मिल के आया, बिल्कुल माशाल्लाह हशाश बशाश से तबीयत ठीक सी। मलक साहब के भाई कहते हैं जब सानू जेल वाल लैके गए तो उस वेले समझ गए कि जो तबीयत खराब होती तो फिर हॉस्पिटल वाल लैके जाना सी, जेल वाल लैके जा रहे हैं, नीयत च कोई खराबी है। उलमाए अहले सुन्नत का उस वेले इजलास बैठ गया, मैं उस वक्त जो लाहौर ही उलमा नाल मैं भी उस वेले राबते किए, सारे उलमा नाल सारे रो रहे सा इलाहुल आलमीन करम नवादी फरमा। अज मैं इमनाबाद गुजरावाला तक पहुंचे, साथ पता लगा कि जालिमा ने आज के रसूल सूली चढ़ा देता है। गिरामी कदर हजरात, जब घर वाले मिलन वास्ते जेल च गए ना तो मलिक साहब के घर वाले कहते हैं कि जानते हैं हजरत मुमताज कादरी गुसल करके कपड़े पहन के वेस्टकोट पहन के बैठे सन, हजूर की नाक पे पड़ते सन। कोई मशहूर जमाना ना जी आपने इंटरनेट से नौजवान तुसा वीडियो देखी होगी कि या रसूल अल्लाह तेरे चाहने वालों की खैर, सब गुलामों का भला हो सब करे तैबा की खैर। आना शरीफ पे उस वेले मलक मुमताज कादरी पे पढ़ते सन, 3 घंटे घर वाले की मुलाकात हुई। उस 3 घंटे की मुलाकात मलक मुमताज कादरी साहब ने दुनिया की कोई गल नहीं की, उच्चा तो बोलो मैं तुहाडे हीरो दी गल पिया करना वा। नौजवानों मलक मुमताज कादरी रहमतुल्लाह अलैह 3 घंटे घर वाले ने दुनियादारी की कोई गल नहीं की, इश्क रसूल दी गल्लां करते रहे, इश्क रसूल दी गल्लां करते रहे। अपने पुत्र नूं जांदी वारी फरमान लगे पुत्रां नाले ते नबी दा नात खां बनना ही, नाले नबी दे दीन दा आली बनना ही, हाफ दे कुरान बनना ही। आखिरी वेले भी पुत्र नूं इंज दीआं वसीयतां करके जा रहे, भाई कहन लगे रो के सीने न ला लिया, अताया के अपनियां दुआवां की दियां सन, या अल्लाह साडे भाई नूं रिहाई मिल जावे। ते मलक मुमताज कादरी रोए नहीं, आखिरी वेले भी फरमान लगे भाई तुसी दुआवां करदे रहो बच जावा, मैं दुआवां करदा रहा शहीद हो जावा, तुहाडियां दुआवां नहीं कबूल होईयां, मेरियां सारियां कबूल हो गईयां हुणे। आखिरी वेले जदों आप टुरन लगे 5 साल का निका जहा कोई पुत्र नेड़े आके अपने बाप के सीने न लग्या, ते बच्चा रो के कह लगा बाबा आजा घर चलिए, बड़े दिन हुए ने बाबा तुसी घर नहीं आए। उस वेले मलक मुमताज कादरी रो पे, ते पुत्र सीने ला के मत्था चुमया, ते चुम के परमान लगे पुत्रा तू अम्मी नाल घर चला फांसी वाल लैके टुरन लगे थे, अजे 5 मिनट बाकी सन मुलाकात, 5 मिनट अजे बाकी सन। मलक मुमताज कादरी आप ही उठ के खड़े हो गए,
ਫਾਂਸੀ ਦੇ ਕੈਦੀਆਂ ਨੂੰ ਲੋਕ ਖਿੱਚ ਕੇ ਸੂਲੀ ਵੱਲ ਲੈ ਕੇ ਜਾਂਦੇ ਨੇ, ਅਜੇ 5 ਮਿੰਟ ਬਾਕੀ ਨੇ। ਕੈਦੀ ਉੱਡ ਕੇ ਖੜੇ ਹੋ ਕੇ ਘਰ ਵਾਲ ਨੂੰ ਸਲਾਮ ਕੀਤਾ ਤੇ ਸਲਾਮ ਕਰਕੇ ਕਹਿਣ ਲੱਗੇ ਮੈਂ ਹੁਣ ਚੱਲਣਾ ਵਾ। ਜੇਲਰ ਵੱਲ ਵੇਖ ਕੇ ਕਹਿਣ ਲੱਗੇ ਜੇਲਰ ਸਾਹਿਬ ਚੱਲੀਏ। ਜੇਲਰ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ ਤੇ ਜੇਲਰ ਕਹਿਣ ਲੱਗਾ ਕੈਦੀ ਜੀ ਅਜੇ ਤੇ 5 ਮਿੰਟ ਬਾਕੀ ਨੇ, ਥੋੜੀ ਦੇਰ ਹੋਰ ਮਿਲ ਲਓ। ਤੇ ਮੁੜ ਕੇ ਪਰਮਾਨ ਲੱਗੇ ਜੇਲਰ ਸਾਹਿਬ ਘਰ ਵਾਲਿਆਂ ਵੱਲ ਵੇਖਾਂ ਕਿ ਨਬੀ ਵੱਲ ਵੇਖਾਂ, ਅਜੇ 5 ਮਿੰਟ ਬਾਕੀ ਨੇ, ਉਹ ਵੇਖੋ ਮੇਰਾ ਨਬੀ ਉਡੀਕਾਂ ਪਿਆ ਕਰਦਾ, ਮੇਰਾ ਨਬੀ ਮੇਰੀ ਉਡੀਕਾਂ ਪਿਆ ਕਰਦਾ। ਵਾਹ, ਆਸ਼ਿਕਾਂ ਦੇ ਇਮਾਮ, ਮੈਂ ਤੇਰੀ ਆਤਮਾ ਤੋਂ ਸਦਕੇ ਜਾਵਾਂ। ਨੌਜਵਾਨ ਜਦੋਂ ਫਾਂਸੀ ਤੇ ਜੇਲ ਵੱਲ ਆਪਣੀ ਸੂਲੀ ਵੱਲ ਤੁਰੇ ਨੇ, ਤਵੱਜੋ ਕਰੋ ਬਈ, ਉੱਚਾ ਬੋਲਿਆ ਕਰੋ, ਉੱਚਾ ਬੋਲਿਆ ਕਰੋ। ਜ਼ਿੰਦਾਬਾਦ! ਇਹ ਅਸੀਂ ਜਿਹੜਾ ਨਾਰਾ ਮਾਰਨਾ ਨਾ ਕਿ ਗਾਦੀ ਤੇਰੇ ਜਾਨ ਨਿਸਾਬ, ਇਹ ਮੈਂ ਤੁਹਾਨੂੰ ਦੱਸਣਾ ਇਨਸ਼ਾਅੱਲਾ ਕਿ ਨਾਰਾ ਅਸੀਂ ਮਾਰਦੇ ਕਿਉਂ ਆ, ਇਹ ਤਾਂ ਪਸੇ ਮੰਜ਼ਰ ਕੀ, ਇਹਦੀ ਵਜ੍ਹਾ ਕੀ ਹੈ, ਕਿਉਂ ਅਸੀਂ ਅੱਜ ਗਾਦੀ ਤੋਂ ਨਿਸਾਰ ਹੋਣਾ ਚਾਹੁੰਦੇ ਹਾਂ? ਮਲਕ ਮੁਮਤਾਜ਼ ਕਾਦਰੀ ਰਹਿਮਤੁਲਾ ਅਲੈਹ ਜਿਹੜੇ ਵੇਲੇ ਫਾਂਸੀ ਦੇ ਬੰਦੇ ਦੇ ਨੇੜੇ ਆਏ, ਮੈਂ ਅੱਜ ਕਿਤਾਬ ਵਿੱਚ ਪੜਿਆ, ਮੈਂ ਵੀ ਖਾ ਸਕਣਾ ਵਾ, ਸਾਰੇ ਸਿਪਾਹੀ ਪੇ ਰੋਂਦੇ ਨੇ, ਉਸ ਵੇਲੇ ਸਾਰੇ ਜੇਲ ਵਾਲੇ ਰੋਂਦੇ ਨੇ, ਮਲਕ ਮੁਮਤਾਜ਼ ਕਾਦਰੀ ਦੇ ਅੱਪਾ ਜੀ ਪੈਰਾਂ ਦੇ ਵਿੱਚ ਸਾਰੇ ਜੇਲਰ ਕਦਮਾਂ 'ਚ ਸਾਰੇ ਰੱਖੇ ਆ ਤੇ ਰੋ ਰੋ ਕੇ ਕਹਿੰਦੇ ਨੇ ਮਾਫੀ ਦਿਆ ਦੇ, ਅਸੀਂ ਬੜੇ ਮਜਬੂਰ ਹਾਂ, ਅਸੀਂ ਫਾਂਸੀ ਦੇਣ ਤੇ ਮਜਬੂਰ ਹਾਂ। ਜਿਹੜੇ ਵੇਲੇ ਸਿਪਾਹੀ ਆਪਦੇ ਅੱਪਾ ਜੀ ਦੇ ਪੈਰਾਂ ਵਿੱਚ ਡਿੱਗੇ, ਆਪਦੇ ਅੱਪਾ ਜੀ ਨੇ ਆਪ ਵੱਲ ਵੇਖਿਆ ਤੇ ਹੱਸ ਕੇ ਕਹਿਣ ਲੱਗੇ ਅੱਪਾ ਜੀ ਪਰੇਸ਼ਾਨ ਆਇਓ ਕਿ ਪੁਲਿਸ ਵਾਲੇ ਤੁਹਾਡੇ ਪੈਰਾਂ 'ਚ ਪੈ ਡਿੱਗਦੇ ਨੇ, ਜਿਹੜੇ ਮੁਹੰਮਦ ਦੇ ਨੌਕਰ ਬਣ ਜਾਂਦੇ ਨੇ ਉਹਨਾਂ ਦੇ ਪੈਰਾਂ ਵਿੱਚ ਤੇ ਬਾਦਸ਼ਾਹਾਂ ਦੇ ਤਾਜ ਡਿੱਗ ਜਾਂਦੇ ਨੇ। ਗਾਦੀ ਮਲਕ ਮੁਮਤਾਜ਼ ਕਾਦਰੀ ਨੇ ਆਪਣੇ ਆਖਰੀ ਵੇਲੇ ਜਿਹੜੀਆਂ 3 ਵਸੀਅਤਾਂ ਕੀਤੀਆਂ, ਗੌਰ ਕਰੋ, 3 ਵਸੀਅਤਾਂ ਨੌਜਵਾਨ ਨੂੰ ਫਰਮਾਈਆਂ। ਆਪਨੇ ਫਰਮਾਇਆ ਜਦੋਂ ਮੈਨੂੰ ਸੂਲੀ ਚੜਾਓ ਤੇ ਲਿਬਾਸ ਮੇਰਾ ਆ ਹੀ ਰੱਖਿਆ ਜੇ ਸਫੇਦ ਲਿਬਾਸ ਲੇਸ ਕੋਟ ਤੇ ਸਰ ਤੇ ਇਮਾਮਾ ਸ਼ਰੀਫ, ਹਾਲਾਂਕਿ ਫਾਂਸੀ ਚੜਾਉਣ ਲੱਗਿਆ ਖਾਸ ਲਿਬਾਸ ਪਹਿਨਣਾ ਤੇ ਲੱਗਿਆ ਦੀ, ਆਪਨੇ ਫਰਮਾਇਆ ਲਿਬਾਸ ਮੇਰਾ ਇਹ ਰਹਿੰਦੇ ਅੱਜ। ਦੂਸਰੀ ਆਪਨੇ ਜਿਹੜੀ ਗੱਲ ਫਰਮਾਈ, ਆਪਨੇ ਫਰਮਾਇਆ ਜਿਹੜਾ ਚਿਹਰੇ ਦੇ ਉੱਤੇ ਫਾਂਸੀ ਦੇਣ ਲੱਗਿਆ ਕਾਲਾ ਲਿਬਾਸ ਪਹਿਨਾ ਦਿਓ ਨਾ, ਉਹ ਵੀ ਨਾ ਪਹਿਨਾਇਆ ਜੇ, ਕਿਉਂ? ਆਸ਼ਿਕ ਨੇ ਜਾਂਦਿਆਂ ਦੱਸਿਆ ਕਿਧਰੇ ਵੇਖਿਓ ਮੇਰਾ ਸੂਲੀ ਚੜ੍ਹਦੇ ਚਿਹਰਾ ਤੇ ਨਹੀਂ ਬਦਲਿਆ, ਮੇਰਾ ਚਿਹਰਾ ਵੇਖਿਆ ਜੇ, ਫਰਮਾਇਆ ਮੇਰੇ ਚਿਹਰੇ ਤੇ ਕੋਈ ਪਰਦਾ ਨਾ ਦਿਆ ਜੇ। ਤੇ ਤੀਸਰਾ ਆਪਨੇ ਫਰਮਾਇਆ ਕਿ ਮੈਨੂੰ ਜਦੋਂ ਸੂਲੀ ਚੜ੍ਹਾਉਣ ਲੱਗੋ ਤੇ ਤੁਹਾਡੀ ਮਿਹਰਬਾਨੀ ਫੰਦਰ ਦੇ ਨੇੜੇ ਕੋਈ ਨਾ ਆਵੇ, ਫੰਦਾ ਆਪ ਮੈਂ ਆਪਣੇ ਗਲੇ 'ਚ ਪਾਉਣ ਲਈ। ਆ 3 ਵਸੀਅਤਾਂ ਗਾਦੀ ਮੁਮਤਾਜ਼ ਕਾਦਰੀ ਨੇ ਆਖਰੀ ਵੇਲੇ ਫਰਮਾਈਆਂ। ਮਲਕ ਮੁਮਤਾਜ਼ ਕਾਦਰੀ ਰਹਿਮਤੁਲਾ ਅਲੈਹ ਨੂੰ ਨੌਜਵਾਨ ਜਦੋਂ ਇਹਨਾਂ ਜ਼ਾਲਿਮਾਂ ਨੇ ਸੂਲੀ ਚੜਾਉਣ ਦੀਆਂ ਕੋਸ਼ਿਸ਼ਾਂ ਕਰ ਲਈਆਂ ਮੁਕੰਮਲ, ਗਾਦੀ ਮਲਕ ਮੁਮਤਾਜ਼ ਕਾਦਰੀ ਰਹਿਮਤੁਲਾ ਅਲੈਹ ਨੇ ਫੰਦਾ ਪਕੜਿਆ, ਉਸ ਵੇਲੇ ਸਾਰੇ ਡਾਕਟਰ ਵੀ ਰੋਂਦੇ ਨੇ, ਮੈਜਿਸਟ੍ਰੇਟ ਵੀ ਰੋਂਦੇ ਨੇ, ਪੁਲਿਸ ਵਾਲੇ ਵੀ ਰੋਂਦੇ ਨੇ। ਆਪਨੇ ਫੰਦੇ ਨੂੰ ਚੁੰਮ ਕੇ ਆਪਣੇ ਗਲੇ ਦੇ ਅੰਦਰ ਪਾਇਆ ਤੇ ਫੰਦੇ ਨੂੰ ਚੁੰਮ ਕੇ ਫਰਮਾਉਂਦੇ ਨੇ, ਆ ਜਾ ਮੇਰੇ ਗਲੇ ਲੱਗ ਜਾ, ਮੈਂ ਯਾਰ ਦੇ ਗਲੇ ਜਾ ਲੱਗਣਾ, ਮੈਂ ਯਾਰ ਦੇ ਗਲੇ ਜਾ ਲੱਗਾ। ਮਲਕ ਮੁਮਤਾਜ਼ ਕਾਦਰੀ ਰਹਿਮਤੁਲਾ ਅਲੈਹ ਨੇ ਗਲੇ 'ਚ ਫੰਦਾ ਆਪ ਪਾਇਆ।
ਦੱਸਿਆ ਜਿਹੜੇ ਮੁਹੰਮਦ ਦੇ ਗੁਲਾਮ ਹੁੰਦੇ ਨੇ ਮੌਤ ਤੋਂ ਡਰਦੇ ਔਰ ਮੈਂ ਪੜ੍ਹਿਆ ਪਤਾ ਨਹੀਂ ਤੁਸੀਂ ਪੜ੍ਹਿਆ ਕਿ ਨਹੀਂ ਮੀਡੀਆ 'ਤੇ ਗੱਲ ਛੁਪਾਈ ਜਾ ਰਹੀ ਕਿ ਜਿਹੜੇ ਜੱਲਾਦ ਨੇ ਮਲਕ ਮੁਮਤਾਜ਼ ਕਾਦਰੀ ਰਹਿਮਤੁੱਲਾਹ ਅਲੈਹ ਨੂੰ ਸੂਲੀ ਚੜ੍ਹਾਇਆ ਸੀ ਉਹ ਜੱਲਾਦ ਨੂੰ ਅਗਲੇ ਦਿਨ ਫਲਜ ਹੋ ਗਿਆ ਇਸ ਵੇਲੇ ਇਸਲਾਮਾਬਾਦ ਦੇ ਬੇਨਤੀ ਹੋਸਪਿਟਲ ਦੇ ਅੰਦਰ ਤੜਪ ਤੜਪ ਕੇ ਮੌਤ ਦੀਆਂ ਦੁਆਵਾਂ ਪਿਆ ਮੰਗਦਾ ਉਹਦੇ ਸਾਰੇ ਜਿਸਮ 'ਤੇ ਫਿਰਸੀਆਂ ਨਿਕਲ ਚੁੱਕੀਆਂ ਉਹਦਾ ਸਾਰਾ ਜਿਸਮ ਮਫਲੂਜ ਹੋ ਗਏ ਹੱਥ ਪੈਰ ਉਹਦੇ ਕੰਮ ਨਹੀਂ ਕਰਦੇ ਉਹਦੇ ਘਰ ਵਾਲੇ ਕਹਿੰਦੇ ਨੇ ਕਿ ਇਹਨੂੰ ਸਾਨੂੰ ਕਿਸੇ ਪ੍ਰਾਈਵੇਟ ਹੋਸਪਿਟਲ ਲੈ ਕੇ ਜਾਣ ਦਿਓ ਅਤੇ ਹਕੂਮਤ ਨੇ ਉਹਨੂੰ ਸਰਕਾਰੀ ਹੋਸਪਿਟਲ 'ਚ ਰੱਖਿਆ ਹੈ ਕਿ ਕਿਧਰੇ ਬਾਹਰ ਖਬਰ ਨਾ ਹੋ ਜਾਵੇ ਯਾਰ ਇਸ ਗੱਲ 'ਤੇ ਤਾਂ ਸੁਭਾਨ ਅੱਲਾਹ ਬਣਦੀ ਹੈ ਨਾ ਹੋਰ ਉੱਚਾ ਬੋਲੋ ਸੁਭਾਨ ਅੱਲਾਹ ਮੈਂ ਤਾਂ ਤੁਹਾਡੇ ਵਾਸਤੇ ਬੜੀ ਅੰਦਰ ਦੀਆਂ ਖਬਰਾਂ ਲੈ ਕੇ ਆਇਆ ਸੂਲੀ 'ਤੇ ਜ਼ਾਲਮਾ ਚੜ੍ਹਾ ਦਿੱਤਾ ਇਸੇ ਬਾਤ ਜੀ ਬੋਲ ਕੇ ਕਹਿੰਦਾ ਭੂਲੇ ਨਾ ਮਰਤੇ ਮਰਤੇ ਆਦਾ ਬੇਕੂ ਜਾਣਾ ਭੂਲੇ ਨਾ ਮਰਤੇ ਮਰਤੇ ਆਦਾ ਬੇਕੂ ਜਾਣਾ ਭੂਲੇ ਨਾ ਮਰਤੇ ਮਰਤੇ ਆਦਾ ਬੇਕੂ ਸਰ ਨੇ ਸਾਥ ਛੋੜਾ ਸਜਦੇ ਕੀਏ ਨਜ਼ਰ ਨੇ ਜਬ ਸਰ ਨੇ ਸਾਥ ਛੋੜਾ ਸਜਦੇ ਕੀਏ ਨਜ਼ਰ ਨੇ ਨੌਜਵਾਨ ਮਲਕ ਮੁਮਤਾਜ਼ ਕਾਦਰੀ ਸੂਲੀ ਤੇ ਚੜ ਕੇ ਜ਼ਿੰਦਾ ਹੋ ਗਏ ਅੱਜ ਨੌਜਵਾਨਾਂ ਸੁਣੀਆਂ ਨੂੰ ਪੈਗਾਮ ਦੇ ਕੇ ਜਾਣਾ ਚਾਹੁੰਦਾ ਵਾ ਮਲਕ ਮੁਮਤਾਜ਼ ਕਾਦਰੀ ਨੇ ਦੱਸਿਆ ਦੁਨੀਆ ਵਾਲਿਓ ਜਦੋਂ ਵੀ ਖੱਲਾਂ ਕਰਾਉਣ ਦੀ ਵਾਰੀ ਆਏ ਤੇ ਮੁਜਾਹਿਦ ਹੋਰਾਂ ਜਾਂਦੇ ਨੇ ਪਰ ਜਦੋਂ ਨਬੀ ਦੀ ਇੱਜ਼ਤ ਦੀ ਪੈਰੇਦਾਰੀ ਦਾ ਵੇਲਾ ਆਵੇ ਸੁੰਨੀ ਮਾਵਾਂ ਦੇ ਪੁੱਤਰ ਉੱਠਦੇ ਨੇ ਜਿਨ੍ਹਾਂ ਨੇ ਅੱਲੜ ਪੱਲੜ ਪਾਵੇ ਦੀਆਂ ਲੋਰੀਆਂ ਨਹੀਂ ਸੁਣੀਆਂ ਜਿਨ੍ਹਾਂ ਨੇ ਲੋਰੀਆਂ ਮੁਹੰਮਦ ਦਰੂਦ ਦੀਆਂ ਸੁਣੀਆਂ ਬਾਈ ਜਦੋਂ ਫਾਂਸੀ ਚੜ੍ਹਾਉਣਾ ਸੀ ਉਦੋਂ ਵੀ ਕਿਸੇ ਨੂੰ ਖਬਰ ਨਹੀਂ ਮੀਡੀਆ 'ਤੇ ਹੋਣ ਦਿੱਤੀ ਜਨਾਜ਼ੇ ਦੀ ਕੈਫੀਅਤ ਵੀ ਪੂਰੇ ਪਾਕਿਸਤਾਨ ਔਰ ਪੂਰੀ ਦੁਨੀਆ ਨੇ ਵੇਖ ਲਈ ਕਿ ਪਾਕਿਸਤਾਨ ਦੀ ਉਸ ਜ਼ਾਲਿਮ ਹਕੂਮਤ ਨੇ ਵੋਟ ਵੀ ਸੁਣੀਆਂ ਕਦੋਂ ਲਏ ਤੇ ਨੁਕਰੇ ਵੀ ਸੁਣੀਆਂ ਨੂੰ ਲਾ ਦਿੱਤੇ ਸ਼ਾਜੀ ਐਸਾ ਸੁਣੀਆਂ ਤੋਂ ਜ਼ੁਲਮ ਕੀਤਾ ਜਾ ਰਿਹਾ ਮਲਕ ਮੁਮਤਾਜ਼ ਕਾਦਰੀ ਨੇ ਮਤੁੱਲਾ ਲੈ ਤੇ ਜਨਾਜ਼ੇ ਦਾ ਵਕਤ ਵੀ ਮੀਡੀਆ 'ਤੇ ਨਹੀਂ ਆਉਣ ਦਿੱਤਾ ਕੁੱਤਾ ਮਰ ਜਾਏ ਉਹਦੀ ਵੀ ਬ੍ਰੇਕਿੰਗ ਨਿਊਜ਼ ਚਲਾ ਦਿੰਦੇ ਨੇ ਪਰ ਮਲਕ ਮੁਮਤਾਜ਼ ਕਾਦਰੀ ਰਹਿਮਤੁੱਲਾ ਅਲੈਹ ਵਰਗਾ ਆਸ਼ਕ ਰਸੂਲ ਦੁਨੀਆ ਤੋਂ ਜਾ ਰਿਹਾ ਕੋਈ ਮੀਡੀਆ 'ਤੇ ਖਬਰ ਨਹੀਂ ਆਉਂਦੀ ਸਾਰਾ ਦਿਨ ਅਸੀਂ ਤਰਸ ਗਏ ਕਿ ਪਤਾ ਲੱਗੇ ਕਿ ਜਨਾਜ਼ੇ ਦਾ ਵੇਲਾ ਕਿਹੜਾ ਹੈ ਪ੍ਰੈਸ਼ਰ ਹਕੂਮਤ ਵੱਲੋਂ ਡਾਲਿਆ ਜਾ ਰਿਹਾ ਸੀ ਕਿ ਜਨਾਜ਼ਾ ਕਿਸੇ ਛੋਟੇ ਜਿਹੇ ਕਬਰਸਤਾਨ 'ਚ ਜਾ ਕੇ ਤੇ ਅਦਾ ਕਰ ਦਿੱਤਾ ਜਾਵੇ ਬਲਕਿ ਮੈਂ ਤੇ ਇੱਥੋਂ ਤੱਕ ਪੜ੍ਹਿਆ ਕਿ ਪੰਜਾਬ ਦੀ ਹਕੂਮਤ ਨੇ ਪਾਬੰਦੀ ਲਗਾ ਦਿੱਤੀ ਕਿ ਬਹੁਤ ਬੜਾ ਇਜਤਮਾ ਜਨਾਜ਼ੇ ਦਾ ਨਹੀਂ ਕਰਨਾ ਰਾਤੋ ਰਾਤ ਦਫ਼ਨ ਕਰ ਦਿੱਤਾ ਜਾਏ ਕਿਸੇ ਨੂੰ ਖਬਰ ਨਾ ਹੋਵੇ ਫੌਰਨ ਮੇਰੀ ਨਿਗਾਹ 1929 ਵਿੱਚ ਖੁੱਲ ਗਈ ਮਲਕ ਮੁਮਤਾਜ਼ ਕਾਦਰੀ ਦੇ ਜਨਾਜ਼ੇ ਦੀ ਜਦੋਂ ਮੈਂ ਖਬਰ ਪੜ੍ਹੀ ਤੇ ਮੈਂ ਨੌਜਵਾਨੋ ਮੀਡੀਆ 'ਤੇ ਨਹੀਂ ਆਈ ਸੋਸ਼ਲ ਮੀਡੀਆ 'ਤੇ ਸੁਣੀ ਨੌਜਵਾਨਾਂ ਨੇ ਖਬਰ ਚਲਾ ਦਿੱਤੀ ਕਿ ਗੱਲ ਖਾਧੀ ਮਲਕ ਮੁਮਤਾਜ਼ ਕਾਦਰੀ ਰਹਿਮਤੁੱਲਾਹ ਅਲੈਹ ਤੋਂ ਜ਼ੁਹਰ ਵੇਲੇ ਜਨਾਜ਼ਾ ਹੋਵੇਗਾ 1929 'ਚ ਮੇਰਾ ਦਿਮਾਗ ਟੁੱਟ ਗਿਆ ਜਦੋਂ ਗਾਦੀ ਇਲਮੁੱਦੀਨ ਸ਼ਹੀਦ ਦੇ ਜਨਾਜ਼ੇ ਦਾ ਵੇਲਾ ਸੀ ਅਖਬਾਰ ਕੋਈ ਨਹੀਂ ਉਸ ਦੌਰ 'ਚ ਰੇਡੀਓ ਕੋਈ ਨਹੀਂ ਟੈਲੀਵਿਜ਼ਨ ਕੋਈ ਨਹੀਂ ਕੋਈ ਨਿਊਜ਼ ਚੈਨਲ ਉਸ ਵੇਲੇ ਨਹੀਂ 1929 ਈਸਵੀ ਦੇ ਅੰਦਰ ਜਿਹੜੇ ਵੇਲੇ ਗਾਦੀ ਲਾਉਂਦੀ ਤੇ ਜਨਾਜ਼ੇ ਦੀ ਵਾਰੀ ਆਈ ਉਸ ਵੇਲੇ ਦੀ ਹਿੰਦੂ ਹਕੂਮਤ ਨੇ ਅੰਗਰੇਜ਼ ਹਕੂਮਤ ਨੇ ਮਿਲ ਕੇ ਮੁਸਲਮਾਨਾਂ ਤੇ ਹਮਲਾ ਕੀਤਾ ਕਿ ਮੁਸਲਮਾਨਾਂ ਦੇ ਹੀਰੋ ਦਾ ਜਨਾਜ਼ੇ ਦਾ ਪਤਾ ਨਹੀਂ ਲੱਗਣਾ ਦੇਣਾ ਪਰ 6 ਲੱਖ ਇਨਸਾਨ ਨੇ ਗਾਦੀ ਲਾਉਂਦੀ ਦਾ ਜਨਾਜ਼ਾ ਪੜਿਆ 1929 ਈਸਵੀ ਦੇ ਅੰਦਰ 6 ਲੱਖ ਇਨਸਾਨਾਂ ਨੇ ਜਨਾਜ਼ਾ ਪੜ ਕੇ ਦੱਸਿਆ ਅੱਜ ਮਲਕ ਮੁਮਤਾਜ਼ ਕਾਦਰੀ ਦਾ ਜਨਾਜ਼ਾ 60 ਲੱਖ ਬੰਦਿਆਂ ਪੜ ਕੇ ਦੱਸਿਆ ਹੈ ਹਕੂਮਤ ਵਿੱਚ ਰਹਿਣ ਵਾਲੇ ਸਾਰੇ
ਬੰਦਿਆਂ ਨਾਲ ਜਿਹੜੇ ਨਬੀ ਨੇ ਉਦੋਂ 6 ਲੱਖ ਬੁਲਾ ਲਿਆ ਸੀ ਉਹ ਅੱਜ ਵੀ 60 ਲੱਖ ਬੁਲਾ ਲਵੇਗਾ ਅਸੀਂ ਅੱਜ ਦੀ ਹਕੂਮਤ ਨੂੰ ਪੈਗਾਮ ਦੇ ਦਿੱਤਾ 60 ਲੱਖ ਲੋਕਾਂ ਨੇ ਮਲਕ ਮੁਮਤਾਜ਼ ਕਾਦਰੀ ਦਾ ਜਨਾਜ਼ਾ ਪੜ੍ਹ ਕੇ ਦੱਸਿਆ ਐ ਦੁਨੀਆ ਦੇ ਥੱਪਿਓ ਗੱਦਾਰੋ ਹੁਕਮਰਾਨੋ ਇਸਲਾਮ ਦੇ ਗੱਦਾਰੋ ਨਬੀ ਦੀ ਇੱਜ਼ਤ ਦੇ ਗੱਦਾਰੋ ਅੱਜ ਸੁਣੀਆਂ ਦਾ ਤੁਹਾਨੂੰ ਹੀ ਕੋਈ ਪੈਗਾਮ ਹੈ ਅਸਾਂ ਤੁਹਾਨੂੰ ਵੋਟ ਦੇ ਕੇ ਹਕੂਮਤਾਂ ਦਿੱਤੀਆਂ ਨੇ ਆਉਣ ਵਾਲੀਆਂ ਨਸਲਾਂ ਨੂੰ ਵੀ ਕਹਿ ਜਾਵਾਂਗੇ ਇਹਨਾਂ ਜ਼ਾਲਿਮਾਂ ਨੂੰ ਵੋਟ ਨਾ ਦਿਆ ਜੇ ਅਸੀਂ ਹਕੂਮਤ ਨੂੰ ਪੈਗਾਮ ਦੇਣੇ ਆ ਸੁਣ ਲੈ ਉਹ ਕੰਜਿਆ ਸੁਣ ਲੈ ਸਾਨੂੰ ਤੇਰੀ ਮੌਤ ਨਾਲ ਪਿਆਰ ਨਹੀਂ ਸਾਨੂੰ ਮੁਹੰਮਦ ਦੀ